Hello, my name is Daljit Gill-Badesha. I am the parent educator today to talk about positive parenting and healthy child development. Jehda ਅੱਜ ਦਾ workshop ਹੈ, it's about positive parenting and healthy child development. ਇਹ workshop Punjabi and English ਵਿੱਚ ਹੋਵੇਗਾ. I am a parent myself of 2 teenagers, and I have been a parent educator for over 20 years. My specialty is looking at children and youth's brain development and how do we support their healthy development and play an engaged role as parents. ਜਿਹੜੀ parent-child ਦੀ relationship ਹੁੰਦੀ ਆ, ਇਹ ਸਭ ਤੋਂ ਮਜ਼ਬੂਤ ਤੇ ਜ਼ਰੂਰੀ relationship ਆ ਬੱਚਿਆਂ ਦੇ life ਦੇ ਵਿੱਚ. As a parent and educator, this is a journey that we take together with our children. ਜਿੱਦਾਂ ਬੱਚੇ change ਹੁੰਦੇ ਆ ਤੇ grow ਹੁੰਦੇ ਆ, ਉਦਾਂ ਆਪਣੀ parenting style ਵੀ ਨਾਲ change ਹੁੰਦੀ ਆ. And today's workshop is to provide you with information so that you can have more confidence in your parenting role and develop new skills that will support you as you grow as a parent with your child. The most effective parenting style there is called positive parenting. Research says that children and teens do best when they have a solid relationship with their parents. ਜਦੋਂ relationship ਮਜ਼ਬੂਤ ਹੁੰਦਾ. And parent connection is the most important force in a child's life. At the bottom of your screen, you're going to see a link to positive parenting style. If you Google positive parenting or the Bhangra parenting style or psychcentral.com, you can find the parenting style checklist. So ਹੁਣ ਤੁਸੀਂ ਐਂ ਕਰੋ, ਤੁਸੀਂ ਜਿਹੜਾ ਲਿੰਕ ਆ on the screen, ਉਹਨੂੰ ਇੰਟਰਨੈਟ ਤੇ ਲੱਭੋ ਤੇ ਜਿਹੜਾ parenting style quiz ਆ ਉਹਨੂੰ ਕਰੋ. ਤੁਹਾਨੂੰ 5 ਮਿੰਟ ਲੱਗੂਗੇ. ਤੁਸੀਂ parenting style quiz ਜਦੋਂ ਕਰ ਲਈ, ਤੁਸੀਂ ਉਦੋਂ ਵਾਪਸ ਆਇਓ and listen to the rest of the workshop. ਹੁਣ ਤੁਸੀਂ ਇਹ parenting quiz ਜ਼ਰੂਰ ਕਰ ਲਈ ਹੋਗੀ ਤੇ ਤੁਸੀਂ ਇਹ ਨੋਟ ਕਰਿਓ, ਇਹ ਇਨਫੋਰਮੇਸ਼ਨ ਤੇ ਸ਼ਾਰਟ ਕੁਇਜ਼ ਆ ਜਸਟ ਤੁਹਾਨੂੰ ਸਨੈਪਸ਼ਾਟ ਦੇਣ ਲਈ ਵੀ ਤੁਹਾਡਾ parenting style ਕਿੱਦਾਂ ਦਾ ਆ. ਇਹ ਡਾਇਗਨੋਸਟਿਕ ਟੂਲ ਨਹੀਂਗਾ, but it's a quick way to understand ਤੁਹਾਡਾ ਸਟਾਈਲ ਕੀ ਆ ਤੇ ਜਿਹੜਾ ਇਹ ਵਰਕਸ਼ਾਪ ਦਾ ਇਨਫੋਰਮੇਸ਼ਨ ਆ ਤੁਹਾਨੂੰ ਜ਼ਿਆਦਾ ਇਨਫੋਰਮੇਟਿਵ ਹੋਊਗਾ. ਹੁਣ ਵਰਕਸ਼ਾਪ ਤੋਂ ਜ਼ਿਆਦਾ ਅੱਗੇ ਲੰਘਣ ਨਾਲੋਂ ਆਪਾਂ ਪਹਿਲਾਂ ਇੱਕ 5-minute YouTube ਵੀਡੀਓ ਦੇਖੀਏ.
parenting styles and positive parenting ਤਾਂ ਹਮੇਸ਼ਾ ਹੀ ਜ਼ਰੂਰੀ ਚੀਜ਼ ਹੈ ਜਿਹੜੀ ਆਪਾਂ ਗੱਲ ਕਰੀਏ, ਪਰ ਜਿਹੜੀ ਅੱਜ ਕੱਲ੍ਹ 2020 ਦੀ ਨਵੀਂ ਰਿਐਲਿਟੀ ਆ ਤੇ ਜਿਹੜਾ ਰਿਸਰਚ ਨਿਕਲਦਾ ਆ ਬੱਚਿਆਂ ਲਈ, ਉਦੋਂ ਆਪਾਂ ਨੂੰ ਪਤਾ ਲੱਗਦਾ ਬਿਕਾਜ਼ ਕੋਵਿਡ ਕਰਕੇ, ਪੈਂਡੈਮਿਕ ਕਰਕੇ ਵੀ ਬੱਚਿਆਂ ਦੇ ਆਈਸੋਲੇਸ਼ਨ ਤੇ ਲੋਕਡਾਊਨ, ਬੱਚਿਆਂ ਦੇ ਡਿਵੈਲਪਮੈਂਟ ਤੇ ਨੈਗੇਟਿਵ ਅਸਰ ਪਿਆ ਹੋਇਆ ਆਲਰੇਡੀ। ਬੱਚਿਆਂ ਦੀ ਸੋਸ਼ਲ ਇਮੋਸ਼ਨਲ ਡਿਵੈਲਪਮੈਂਟ ਡਿਕਲਾਈਨ ਹੋਈ ਆ, ਜਿੱਦਾਂ ਉਹਨਾਂ ਦੀ ਪੋਜ਼ਿਟਿਵ ਸੋਸ਼ਲ ਇਮੋਸ਼ਨਲ ਡਿਵੈਲਪਮੈਂਟ ਡਿਕਲਾਈਨ ਹੋਈ ਆ, ਤੇ ਕਈ ਬੱਚੇ ਆਪਣੇ ਫਰੈਂਡਸ ਤੇ ਸੋਸ਼ਲ ਸਰਕਲਸ ਤੋਂ ਆਈਸੋਲੇਟ ਹੋਏ ਆ। ਤੇ ਬਿਕਾਜ਼ ਆਪਾਂ ਲੋਕਡਾਊਨ ਦੇ ਵਿੱਚ ਕਾਫੀ ਚਿਰ ਰਹੇ ਆ, ਆਪਣੇ ਜਿਹੜੇ ਫੈਮਿਲੀ ਮੈਂਬਰਸ ਜਾਂ ਫਰੈਂਡਸ ਸ਼ਾਇਦ ਆਪਾਂ ਉਹਨਾਂ ਨੂੰ ਇੰਨਾ ਮਿਲਦੇ ਨਹੀਂ। ਸੋ ਦੈਟ ਮੀਨਸ ਇਨ 2020 ਜਿਹੜਾ ਆਪਣੇ ਪੇਰੈਂਟ ਚਾਈਲਡ ਰਿਲੇਸ਼ਨਸ਼ਿਪ ਆ ਉਹ ਉਦੋਂ ਵੀ ਜ਼ਿਆਦਾ ਹੁਣ ਜ਼ਰੂਰੀ ਹੋ ਗਿਆ। ਸੋ ਟੂ ਸਟਾਰਟ, positive parenting has 3 key elements. 10 ਜ਼ਰੂਰੀ ਚੀਜ਼ਾਂ ਆ to be a positive parent. That is to nurture and discipline and to provide respect to our children and teens. Nurturing ਦਾ ਮਤਲਬ ਹੁੰਦਾ ਵੀ ਆਪਾਂ ਬੱਚਿਆਂ ਨਾਲ ਪਿਆਰ ਦੇ ਨਾਲ, encouragement ਦੇ ਨਾਲ ਤੇ support ਦੇ ਨਾਲ ਗੱਲ ਕਰਨੀ ਆ, ਉਹਨਾਂ ਦੀ ਗੱਲਾਂ ਸੁਣਨੀਆਂ। Discipline ਹੁੰਦਾ ਵੀ ਆਪਾਂ ਬੱਚਿਆਂ ਨੂੰ ਟੀਚ ਕਰਨਾ ਤੁਸੀਂ ਕਿੱਦਾਂ ਬਿਹੇਵ ਕਰਨਾ, ਜਿਹੜੇ ਤੁਹਾਡੇ ਘਰ ਦੇ ਰੂਲਸ ਆ ਜਾਂ ਕਮਿਊਨਿਟੀ ਜਾਂ ਪੁਲਿਸ ਰੂਲਸ ਆ ਉਹ ਕੀ ਆ, ਤੇ ਤੁਸੀਂ ਉਹਨਾਂ ਦਾ ਜਿਹੜਾ ਬਿਹੇਵੀਅਰ ਆ ਘਰ ਦੇ ਵਿੱਚ ਜਾਂ ਬਾਹਰ ਮੋਨੀਟਰ ਕਰਨਾ, ਤੁਸੀਂ ਧਿਆਨ ਰੱਖਣਾ। ਤੇ ਰਿਸਪੈਕਟ ਹੁੰਦਾ ਵੀ ਤੁਸੀਂ ਬੱਚਿਆਂ ਨੂੰ ਆਪਣੇ ਜਿਹੜੇ ਘਰ ਦੇ ਵੈਲਿਊਜ਼ ਸਿਖਾਉਣੇ ਆ, ਪਰ ਜਿਹੜੇ ਬੱਚਿਆਂ ਦੀ ਓਪੀਨੀਅਨਸ ਐਂਡ ਬਿਲੀਫਸ ਹੁੰਦੇ ਆ ਤੁਸੀਂ ਉਹ ਵੀ ਸੁਣਨੇ ਆ, ਤੇ ਤੁਸੀਂ ਮਾਡਲ ਕਰਨਾ ਵੀ ਇੱਕ ਦੂਜੇ ਨਾਲ ਰਿਸਪੈਕਟਫੁਲੀ ਗੱਲ ਕਿੱਦਾਂ ਕਰਨੀ ਆ। ਐਂਡ ਇਹਦੇ ਵਿੱਚ ਇੱਕ ਜ਼ਰੂਰੀ ਗੱਲ ਆ ਜਾਂਦੀ ਹੈ, ਜਿੱਦਾਂ ਜਿੱਦਾਂ ਬੱਚੇ ਵੱਡੇ ਹੁੰਦੇ ਆ ਵੀ ਬੱਚਿਆਂ ਦੀ ਪ੍ਰਾਈਵੇਸੀ ਵੀ ਰਿਸਪੈਕਟ ਕਰਨੀ ਆ। ਜਦੋਂ ਤੁਸੀਂ ਪੇਰੈਂਟਿੰਗ ਸਟਾਈਲ ਕੁਇਜ਼ ਕੀਤੀ ਆ ਜਾਂ ਤੁਸੀਂ ਉਹ ਵੀਡੀਓ ਦੇਖੀ ਆ, ਤੁਸੀਂ ਨੋਟ ਕਰੋਗੇ 3 ਜਾਂ 4 ਤਰ੍ਹਾਂ ਦੇ ਡਿਸਕ੍ਰਿਪਸ਼ਨਸ ਹੁੰਦੇ ਆ ਫॉर parenting styles. Different names for different parenting styles depending on the researcher, but on this screen ਤੁਸੀਂ ਦੇਖੋਗੇ ਵੀ ਇਹ 4 categories ਵਿੱਚ divide ਕੀਤਾ। ਇਹ ਹੈਗਾ ਵੀ positive parenting, dominating parenting, permissive parenting and unengaged parenting. So positive parenting ਦੇ 3 element ਆ ਜਿਹੜੇ ਆਪਾਂ ਹੁਣੇ ਗੱਲ ਕੀਤੇ ਸੀ, ਵੀ ਆਪਾਂ high nurturing, high expectations and high respect ਦੇ ਨਾਲ ਬੱਚਿਆਂ ਨਾਲ ਵਰਤਦੇ ਆ ਤੇ ਸਿਖਾਉਂਦੇ ਆ। So high nurturing means you're listening to them and you're setting out clear expectations but speaking respectfully and expecting respect in return. Dominating parenting style ਹੁੰਦਾ ਵੀ ਜਦੋਂ ਤੁਸੀਂ ਪਿਆਰ ਥੋੜਾ ਦਿਖਾਉਂਦੇ ਆ ਪਰ ਐਕਸਪੈਕਟੇਸ਼ਨ ਹਾਈ ਰੱਖਦੇ ਆ, ਤੇ ਸ਼ਾਇਦ ਤੁਸੀਂ ਰਿਸਪੈਕਟ ਵੀ ਥੋੜਾ ਦਿਖਾਉਂਦੇ ਹੋ ਬੱਚਿਆਂ ਨੂੰ। ਪਰਮਿਸਿਵ ਪੈਰੈਂਟਿੰਗ ਹੁੰਦਾ ਵੀ ਤੁਸੀਂ ਪਿਆਰ ਜ਼ਿਆਦਾ ਦਿਖਾਉਂਦੇ ਆ ਪਰ ਐਕਸਪੈਕਟੇਸ਼ਨ ਲੋ ਰੱਖਦੇ ਆ ਤੇ ਰਿਸਪੈਕਟ ਵਿੱਚ ਵਿਚਾਲੇ ਹੁੰਦਾ। ਅਨਐਂਗੇਜਡ ਪੈਰੈਂਟਿੰਗ ਸਟਾਈਲ ਆ ਜਿਸ ਤੁਸੀਂ ਪਿਆਰ ਥੋੜਾ ਦਿਖਾਉਂਦੇ ਆ, ਐਕਸਪੈਕਟੇਸ਼ਨ ਵੀ ਲੋ ਰੱਖਦੇ ਆ ਤੇ ਰਿਸਪੈਕਟ ਵੀ ਲੋ ਰੱਖਦੇ ਆ। Mostly in the population, 20% of parents use a positive parenting style to parent and to teach their kids. 20% are dominating, 20% are permissive, and 40% are unengaged. This is a major concern because unengaged parents provide the least protection to their children and the least amount of education. So ਜਿਹੜੇ unengaged parents ਹੁੰਦੇ, ਜਿਹੜੇ ਧਿਆਨ ਨਹੀਂ ਬਾਹਲਾ ਦਿੰਦੇ ਵੀ ਬੱਚਿਆਂ ਨਾਲ ਕਿੱਦਾਂ ਗੱਲ ਕਰਨੀ ਤੇ ਉਹਨਾਂ ਨੂੰ ਰੂਲਸ ਐਕਸਪਲੇਨ ਕਰਨੇ, ਇਹ ਬਹੁਤ ਫਿਕਰਮੰਦ ਪੇਰੈਂਟਿੰਗ ਸਟਾਈਲ ਆ। ਇਹਦੇ 'ਚ ਆਪਾਂ ਕਈ ਵਾਰੀ ਕਹਿ ਦਿੰਦੇ ਆ ਕੋਈ ਨਹੀਂ ਬੱਚੇ ਆਪੇ ਪਲ ਜਾਂਦੇ ਆ, ਪਰ ਬੱਚੇ ਆਪੇ ਨਹੀਂ ਪਲਦੇ, ਉਹਨਾਂ ਨੂੰ ਆਪਣੇ ਮਾਪਿਆਂ ਦੀ ਲੋੜ ਹੁੰਦੀ। Positive parents set clear limits, rules and boundaries, ਪਰ independence encourage ਕਰਦੇ ਆ। Independence for kids is really important in a Western society. ਆਪਣੇ ਕਲਚਰ ਵਿੱਚ ਸ਼ਾਇਦ ਆਪਾਂ ਇਹ ਇੰਡੀਪੈਂਡੈਂਸ ਨਹੀਂ ਇੰਨਾ ਸਿਖਾਉਂਦੇ, ਪਰ ਬੱਚੇ ਇੰਡੀਪੈਂਡੈਂਸ ਦੇ ਨਾਲ ਸਿੱਖਦੇ ਆ। ਜਿਹੜੇ ਬੱਚੇ ਘਰ ਦੇ ਵਿੱਚ ਪੋਜ਼ਿਟਿਵ ਪੈਰੈਂਟਿੰਗ ਸਟਾਈਲ ਦੇ ਨਾਲ ਪਲੇ ਹੁੰਦੇ ਆ, ਉਹ ਸਕੂਲ ਮਾਰਕਸ ਉਹਨਾਂ ਦੇ ਬੈਟਰ ਹੁੰਦੇ ਆ, ਸੋ ਦੇ ਡੂ ਬੈਟਰ ਇਨ ਸਕੂਲ। ਦੇ ਹੈਵ ਲੋਅਰ ਰੇਟਸ ਆਫ ਡਿਪਰੈਸ਼ਨ ਐਂਡ ਸਟ੍ਰੈਸ। ਦੇ ਆਰ ਲੈਸ ਲਾਈਕਲੀ ਟੂ ਇੰਗੇਜ ਇਨ ਰਿਸਕੀ ਬਿਹੇਵੀਅਰ ਬਿਕਾਜ਼ ਤੁਸੀਂ ਉਹਨਾਂ ਨੂੰ ਚਾਂਸ ਦਿੰਦੇ ਆ ਸਿੱਖਣ ਲਈ ਐਂਡ ਆਪਣਾ ਦਿਮਾਗ ਯੂਜ਼ ਕਰਨ ਲਈ to assess situations and evaluate their own behavior. ਫਿਰ ਉਹ ਰਿਸਕ ਅਸੈਸਮੈਂਟ ਤੇ ਰਿਸਕ ਮੈਨੇਜਮੈਂਟ ਸਿੱਖ ਜਾਂਦੇ ਆ, ਤੇ ਜਿਹੜੇ ਉਹਨਾਂ ਦੇ ਸੋਸ਼ਲ ਰਿਲੇਸ਼ਨਸ਼ਿਪਸ ਆ ਉਹ ਬੈਟਰ ਹੁੰਦੇ ਆ। they're more respectful and they can deal better with conflict. ਜਿਹੜੀਆਂ ਮਗਰਲੀਆਂ 3 ਚੀਜ਼ਾਂ
ਇਹ ਆਪਾਂ ਨੂੰ ਲਾਈਫ ਲੌਂਗ ਸਕਿੱਲਸ ਇਹ ਹੁੰਦੀਆਂ, ਇੱਕ ਹਮੇਸ਼ਾ ਜ਼ਰੂਰੀ ਰਹਿੰਦੀਆਂ। How to get along with others, how to be respectful, and how to handle conflict. So positive parenting style influences children and youth forever, and they will take these skills with them moving forward. This part of the workshop was really a brief introduction into positive parenting. This slide here shows some sample and example parenting books, websites, and resources. There's a lot more around parenting on the internet, and you can talk to any of our educators that you will hear from in these different workshops and get more information. ਤੁਸੀਂ ਜਦੋਂ ਵੀ ਜੀ ਕੀਤਾ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਆ। ਸਲਾਈਡ ਤੇ ਮੇਰਾ ਈਮੇਲ ਇਨਫੋਰਮੇਸ਼ਨ ਆ, ਤੇ ਜਿਹੜੇ ਹੋਰ ਵੀ ਐਜੂਕੇਟਰਸ ਜਾਂ ਦੂਜੀ ਵਰਕਸ਼ਾਪਸ ਲਈ ਤੁਸੀਂ ਐਨੀ ਟਾਈਮ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਪੈਰੈਂਟਿੰਗ ਜਰਨੀ ਲੰਬੀ ਜਰਨੀ ਹੁੰਦੀ ਹੈ, ਬੱਚਿਆਂ ਦੇ ਨਾਲ ਗਰੋ ਕਰਨਾ, ਤੇ ਕਾਫੀ ਕੁਝ ਆਪਾਂ ਸਿੱਖ ਸਕਦੇ ਹਾਂ ਜਿਹਦੇ ਨਾਲ ਆਪਣਾ ਸਕਸੈਸ ਹੋਗਾ ਤੇ ਬੱਚਿਆਂ ਦਾ ਵੀ ਸਕਸੈਸ ਹੋਗਾ। Thank you so much for paying attention today and coming to the workshop.